जो बोले सोनेहा सात श्री अकाल। उपकारी आए जन पारे उपकारी आए पारे उपकारी आए जन पारे उपकारी आए जी दान दे भगती लायण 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 हर से लैण मलाए जन पारे उपकारे आए पारे उपकारे आए जन पारे उपकारे आए पारे उपकारी आए जन पारे उपकारी आए पारे उपकारी आए जन पारे उपकारी आए पाग ठड़े हर संत तमारे जिन कर तन हर नामा जिन कर तन हर नामा जिन कर तन हर नामा परवान गणी से ये आए सफलत ना देख
सफल तिना दे कामा, सफल तिना दे कामा। मेरे राम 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 मेरे राम। हर जन कै हों बल जाई, हर जन कै हों बल जाई, हर जन कै हों बल जाई, हर जन कै हों बल जाई। केसां का कर चवर टलावां, केसां का कर चवर टलावां, केसां का कर चवर टोलावां, केसां का कर चवर टोलावां। चरण तोड़ मुख लाई जन पारे उपकारे आए, पारे उपकारे आए, जन पारे उपकारे आए, परे उपकारी आए, जन परे उपकारी आए, परे उपकारी आए, जन परे उपकारी आए। सच्चा अमर सखी पातशाही सच्चे सेती राते, सच्चे सेती राते, सच्चे सेती राते। सच्चा सुख सच्ची वड्याई जिसके से तिन जाते, जिसके से तिन जाते, जिसके से तिन जाते। पखा फेरी पानी टोवा, पखा फेरी पानी टोवा, पखा फेरी पानी टोवा, पखा फेरी पानी टोवा। हर जन कै पीसण पीस कमावा, हर जन कै पीसण पीस कमावा, हर जन कै पीसण पीस कमावा, हर जन कै पीसण पीस कमावा। नानक की प्रभ पास बणंते तेरे जन देखण पावा, तेरे जन देखण पावा, तेरे जन देखण पावा। पारे उपकारे आए, जन पारे उपकारे आए, पारे उपकारे आए, जन पारे उपकारी आए, पारे उपकारी आए, जन पारे उपकारी आए। जन्म मरना दोहूं मैं नाही, जन पारे उपकारी आए। जी दान दे भगते लायण हर सो लैण मिलाए। संगत जी अज आपां धन धन सतगुरु गुरु ग्रंथ साहिब महाराज जी की पवित्र हजूरी दे विच जुड़ बैठे हाँ। पवित्र आत्मा तत बेते महापुरख श्रीमान संत बाबा तारा सिंह जी, उन्हां तों वरसाए हुए महापुरख बाबा चरण सिंह जी, जिन्हां दी सलाना बरसी जोड़ मेला मना रहे हैं। बाबा सुखा सिंह जी, बाबा हाकम सिंह जी जो उस लड़ी नूं अगे ले जा रहे हैं, सतगुरु पातशाह जी की कृपा दा सदका, जिन्हां महापुरखां दा अज आपां जोड़ मेला मना रहे हैं। जो सत्कार योग बाबा मन्ना सिंह जी और माता मंगल कौर जी, जिन्हां दी गोद नूं भाग लाया, क्योंकि वड्डे सन महापुरख बाबा तारा सिंह साहब, ते उन्हां दे छोटे बाबा चरण सिंह जी। ये रब दे नाल जुड़े किवें, क्योंकि अगे भी आप जी ने प्रसंग जिहड़ा है सरवण कीता, संगतां बार बार मंग रखदियां कि यही प्रसंग जिहड़ा वो सरवण कराया जावे।
ਭਾਵੇਂ ਕਿ ਆਪਣੇ ਪਾਸ ਬੁਲਾਰੇ ਬਹੁਤ ਪਹੁੰਚੇ ਆ, ਪਰ ਫਿਰ ਵੀ ਸੰਗਤਾਂ ਦਾ ਪਿਆਰ ਆ ਕਿ ਜੋ ਮਹਾਂਪੁਰਖਾਂ ਨੇ ਸੰਸਾਰ ਦੇ ਵਿੱਚ ਆ ਕੇ ਪਰਉਪਕਾਰ ਕਮਾਏ ਆ, ਉਹਨਾਂ ਨੂੰ ਇਤਿਹਾਸ ਰਾਹੀਂ ਸਾਰੀਆਂ ਸੰਗਤਾਂ ਦੇ ਸਨਮੁਖ ਹਾਜ਼ਰ ਕੀਤਾ ਜਾਵੇ। ਸੰਗਤ ਜੀ, ਬਾਬਾ ਤਾਰਾ ਸਿੰਘ ਸਾਹਿਬ ਜਿਨ੍ਹਾਂ ਨੇ ਮੁੱਢਲੀ ਪੜ੍ਹਾਈ ਜਿਹੜੀ ਆ ਆਪਣੇ ਦਾਦਾ ਜੀ ਬਾਬਾ ਸੁੰਦਰ ਸਿੰਘ ਜੀ ਦੇ ਪਾਸੋਂ ਇਹ ਗੁਰਮੁਖੀ ਜਿਹੜੀ ਆ ਉਹ ਸਿੱਖੀ ਆ, ਅਤੇ ਮੂਲ ਚੰਦ ਖੱਤਰੀ ਦੇ ਕੋਲੋਂ ਬਾਬਾ ਜੀ ਨੇ ਹਿੰਦੀ ਭਾਸ਼ਾ ਦਾ ਜਿਹੜਾ ਗਿਆਨ ਸੀ ਪ੍ਰਾਪਤ ਕੀਤਾ। ਭਾਵੇਂ ਕਿ ਮਹਾਂਪੁਰਖ ਆਪ ਤੱਤ ਬੇਤੇ ਸਾਰੀਆਂ ਭਾਸ਼ਾ ਜਾਣਦੇ ਸਨ, ਪਰ ਉਹਨਾਂ ਨੇ ਪਿਆਰ ਜਤਾਇਆ, ਸਤਿਕਾਰ ਕੀਤਾ। ਅਤੇ ਸੰਗਤ ਜੀ, 30 ਸਾਲ ਦੀ ਉਮਰ ਤੱਕ ਬਾਬਾ ਤਾਰਾ ਸਿੰਘ ਜੀ ਨੇ ਹੱਥੀਂ ਕਿਰਤ ਕੀਤੀ ਆ। ਉਹਦੇ ਨਾਲ ਨਾਲ ਭਾਵੇਂ ਮਹਾਂਪੁਰਖਾਂ ਨੇ ਆਪ ਗ੍ਰਿਸਤ ਧਾਰਨ ਨਹੀਂ ਕੀਤਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਵਡਮੁੱਲੀ ਦਾਤ ਗ੍ਰਿਸਤ ਮਾਰਗ ਨੂੰ ਜੋ ਮਹਾਰਾਜ ਜੀ ਨੇ ਪ੍ਰਧਾਨਤਾ ਬਖਸ਼ੀ ਆ, ਆਪਣੇ ਭੈਣਾਂ ਭਰਾਵਾਂ ਦੇ ਐਨ ਸਮੇਂ ਸਿਰ ਮਹਾਂਪੁਰਖਾਂ ਨੇ ਆਪਣੇ ਹੱਥੀਂ ਵਿਆਹ ਕਾਰਜ ਕੀਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਮਹਾਂਪੁਰਖਾਂ ਦੀ ਅੱਜ ਸਾਲਾਨਾ ਬਰਸੀ ਮਨਾ ਰਹੇ ਹਾਂ, ਬਾਬਾ ਚਰਨ ਸਿੰਘ ਸਾਹਿਬ ਜੀ, ਇਹਨਾਂ ਦੇ ਕਾਰਜ ਜਿਹੜੇ ਸੀ ਇਹ ਵੀ ਬਾਬਾ ਤਾਰਾ ਸਿੰਘ ਸਾਹਿਬ ਜੀ ਨੇ ਆਪਣੇ ਹੱਥੀਂ ਇਹ ਸਾਰੇ ਫਰਜ਼ ਜਿਹੜੇ ਉਹ ਨਿਭਾਏ। ਪੂਰੇ 30 ਸਾਲ ਬਾਬਾ ਤਾਰਾ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਖੇਤੀਬਾੜੀ ਦਾ ਕੰਮ ਆਪਣੇ ਹੱਥੀਂ ਕੀਤਾ। ਤੀਹਾਂ ਸਾਲਾਂ ਦੀ ਉਮਰ ਤੱਕ ਮਹਾਂਪੁਰਖਾਂ, ਤੀਹਾਂ ਸਾਲਾਂ ਦੀ ਉਮਰ ਤੱਕ ਮਹਾਂਪੁਰਖਾਂ ਖੇਤੀ ਬਾੜੀ ਦਾ ਕੰਮ ਕੀਤਾ, ਮਨ ਲਾ ਕੇ ਖੇਤੀ ਬਾੜੀ ਦਾ ਕੰਮ ਕੀਤਾ, ਮਨ ਲਾ ਕੇ ਨਾਮ ਜਪਦੇ ਹੱਥੀਂ, ਕਾਰ ਕਰਦੇ ਮੁਖੋਂ ਨਾਮ ਜਪਦੇ, ਸੇਵਾ ਕਰਨੇ ਓ ਗੁਰੂ ਘਰ ਨਿਤ ਜਾ ਕੇ, ਸੇਵਾ ਕਰਨੇ ਓ ਗੁਰੂ ਘਰ ਨਿਤ ਜਾ ਕੇ। ਕੀਤਾ ਵੱਡਿਆਂ ਪੁਰਖਾਂ ਦਾ ਉਹਨਾਂ
ਪਿਆਰ ਕੀਤਾ ਛੋਟੇ ਬੱਚਿਆਂ ਨੂੰ ਰੱਖਿਆ ਗੱਲ ਲਾ ਕੇ ਛੋਟੇ ਬੱਚਿਆਂ ਨੂੰ ਰੱਖਿਆ ਗੱਲ ਲਾ ਕੇ ਬਾਬਾ ਤਾਰਾ ਸਿੰਘ ਜੀ ਜਿਹਨਾਂ ਹੱਥੀ ਹਲਵਾਇਆ ਉਹਨਾਂ ਸਮਿਆਂ ਦੇ ਵਿੱਚ ਮਸ਼ੀਨਰੀ ਦਾ ਕੋਈ ਸਾਧਨ ਨਹੀਂ ਜਦੋਂ ਵੱਤਰ ਸੰਭਾਲਣਾ ਹੁੰਦਾ ਤੇ ਜੋਗਾਂ ਜਿਹੜੀਆਂ ਉਹਨਾਂ ਦੀ ਮੰਗ ਪਾਈ ਜਾਂਦੀ ਤੇ ਬਾਬਾ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਕਿਰਤ ਹੱਥੀ ਕਿਰਤ ਵੇਖੋ ਆਪ ਬਹੁਤ ਮਸ਼ਕਤ ਕੀਤੀ ਪਰ ਆਪਣੇ ਬਾਕੀ ਸਾਰੇ ਪਰਿਵਾਰ ਨੂੰ ਜਿੱਦਾਂ ਬਾਬਾ ਚਰਨ ਸਿੰਘ ਜੀ ਜਿਨ੍ਹਾਂ ਦੇ ਅੱਜ ਆਪਾਂ ਬਰਸੀ ਸਮਾਗਮ ਦੇ ਵਿੱਚ ਇਕੱਤਰ ਹੋਏ ਹਾਂ ਬਹੁਤ ਹੀ ਪਿਆਰ ਦੇ ਨਾਲ ਰੱਖਿਆ ਪਹਿਲਾਂ ਬੇਨਤੀ ਕੀਤੀ ਆ ਕਿ ਆਪਣਿਆਂ ਭੈਣਾਂ ਭਰਾਵਾਂ ਦਾ ਆਪਣਿਆਂ ਵੱਡਿਆਂ ਪੁਰਖਾਂ ਦਾ ਬਹੁਤਾ ਸਤਿਕਾਰ ਕੀਤਾ ਤੇ ਸੰਗਤ ਦੀ ਅੱਜ ਕਿਰਪਾ ਹੋ ਰਹੀ ਹੈ ਸੰਸਾਰ ਦੇ ਵਿੱਚ ਮਹਾਂਪੁਰਖਾਂ ਦੇ ਨਾਮ ਦੀ ਜੈ ਜੈਕਾਰ ਹੋ ਰਹੀ ਹੈ ਲੋਕ ਪਲਾਈ ਦਾ ਲਾਇਆ ਬੂਟਾ ਜਿਹੜਾ ਲੋਕ ਪਲਾਈ ਦਾ ਲਾਇਆ ਬੂਟਾ ਮਿੱਠਾ ਫਲ ਲੱਗਾ ਉਹਨੂੰ ਸਮਾਂ ਪਾ ਕੇ ਮਿੱਠਾ ਫਲ ਲੱਗਾ ਉਹਨੂੰ ਸਮਾਂ ਪਾ ਕੇ ਮਨ ਸਾਧਿਆ ਬਾਬਾ ਤਾਰਾ ਸਿੰਘ ਜੀ ਨੇ ਮਨ ਸਾਧਿਆ ਬਾਬਾ ਤਾਰਾ ਸਿੰਘ ਜੀ ਨੇ ਬਣ ਕੇ ਸਾਧਿਓ ਰੱਬ ਦੇ ਗੁਣ ਗਾ ਕੇ ਬਣ ਕੇ ਸਾਧਿਓ ਰੱਬ ਦੇ ਗੁਣ ਗਾ ਕੇ ਭਾਗ ਜਾਗੇ ਮੰਗਤ ਸਿੰਘਾ ਸਰਹਾਲੀ ਦੇ ਭਾਗ ਜਾਗੇ ਦਰਸ਼ਨ ਕਰਨ ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਨ ਸੰਗਤਾਂ ਦੂਰੋਂ ਦੂਰੋਂ ਆ ਕੇ ਮਰਨਾ ਦੋਹੂੰ ਮੈਂ ਨਾਹੀਂ ਜਨ ਪਾਰੋ ਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਣ ਹਰ ਸੋ ਲੈਣ ਮਿਲਾਏ ਆਪਾਂ ਸੰਸਾਰੀ ਜੀਵਾਂ ਦਾ ਤੇ ਰੱਬ ਦੇ ਪਿਆਰਿਆਂ ਦਾ ਇਹ ਫਰਕ ਹੈ ਕਿ ਆਪਾਂ ਜਿਹੜੀ ਵੀ ਗੱਲ ਕਰਨੀ ਆ ਜਾਂ ਸੋਚਣੀ ਆ ਆਪਣੇ ਭਲੇ ਦੀ ਸੋਚਣੀ ਆ ਪਰ ਜਿਹੜੇ ਰੱਬ ਦੇ ਪਿਆਰੇ ਆ ਉਹ ਪਰਾਏ ਕਾਜ ਵਾਸਤੇ ਆਪਣਾ ਸਰੀਰ ਵੀ ਨਿਸ਼ਾਵਰ ਕਰ ਦਿੰਦੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਬਾਬਾ ਤਾਰਾ ਸਿੰਘ ਸਾਹਿਬ ਜੀ ਜਿਨ੍ਹਾਂ ਨੇ 30 ਸਾਲਾਂ ਦੀ ਉਮਰ ਤੱਕ ਖੇਤੀਬਾੜੀ ਦੇ ਨਾਲ ਜੋ ਪੂਰਾ ਸਾਥ ਦਿੱਤਾ ਆਪਣਿਆਂ ਬਜ਼ੁਰਗਾਂ ਦਾ ਇੰਨੇ ਸਮੇਂ ਦੇ ਵਿੱਚ ਨਾ ਤਾਂ ਕਦੇ ਕਿਸੇ ਨੇ ਉਹਨਾਂ ਨੂੰ ਵਿਹਲਿਆਂ ਦੀ ਢਾਣੀ ਦੇ ਵਿੱਚ ਬੈਠਿਆਂ ਵੇਖਿਆ ਤੇ ਨਾ ਕਦੇ ਕਿਸੇ ਦੇ ਨਾਲ ਝਗੜਾ ਕਰਦਿਆਂ ਇਸ ਤੋਂ ਬਾਅਦ ਫਿਰ ਸੰਪੂਰਨ ਤੌਰ ਤੇ ਬਾਬਾ ਜੀ ਸੇਵਾ ਸਿਮਰਨ ਦੇ ਵਿੱਚ ਜੁੱਟ ਪਏ ਕਿਉਂਕਿ ਇਹ ਸਰਹਾਲੀ ਪਿੰਡ ਜਿਹੜਾ ਇਹ ਹੋਂਦ ਵਿੱਚ ਕਿਵੇਂ ਆਇਆ ਇੱਥੇ ਬਹੁਤ ਗਾੜਾ ਘਣਾ ਜੰਗਲ ਤੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਜੋਗੀ ਸਨ
ਇਹ ਮੰਡਲੀਆਂ ਦੇ ਵਿੱਚ ਵਿਚਰਦੇ। ਨਾਥਾਂ ਦੀ ਇੱਕ ਮੰਡਲੀ ਇੱਥੇ ਆਈ, ਇਸ ਜੰਗਲ ਦੇ ਵਿੱਚ ਇੱਕ ਬਹੁਤ ਵੱਡੀ ਢਾਬ, ਪਾਣੀ ਨੂੰ ਵੇਖ ਕੇ ਬੜਾ ਮਨ ਖੁਸ਼ ਹੋਇਆ ਕਿਉਂਕਿ ਪਾਣੀ ਦੀ ਕਿਲਤ ਸੀ। ਉਹਨਾਂ ਦੇ ਵਿੱਚੋਂ ਇੱਕ ਨਾਥ ਭੀਮ ਨਾਥ ਜੀ ਜਿਹੜੇ ਸਨ, ਉਹਨਾਂ ਨੇ ਪੱਕਾ ਡੇਰਾ ਇੱਥੇ ਅਜਮਾ ਲਿਆ। ਹੌਲੀ ਹੌਲੀ ਹੋਰ ਨਾਥ ਵੀ ਇੱਥੇ ਆਉਣ ਵਸੇ, ਪਰ ਸਭ ਤੋਂ ਪਹਿਲਾਂ ਭੀਮ ਨਾਥ ਨੇ ਡੇਰਾ ਗੱਡਿਆ। ਉੱਧਰ ਸਮਾਂ ਐਸਾ ਆਇਆ, ਔੜ ਲੱਗ ਗਈ, ਮਾਲਵੇ ਦੇ ਵਿੱਚ ਕਾਲ ਪੈ ਗਿਆ। ਲੋਕਾਂ ਨੇ ਇੱਧਰ ਉੱਧਰ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ। ਇੱਕ ਜਾਗੋ ਜੱਟ ਦਾ ਨਾਮ ਜਿਹੜਾ ਸੀ ਜ਼ਿਮੀਂਦਾਰ, ਉਹ ਆਪਣਾ ਮਾਲ ਡੰਗਰ ਲੈ ਕੇ ਦਦੇਰ ਪਿੰਡ ਦੇ ਵਿੱਚ ਆ ਗਿਆ। ਦਦੇਰ ਪਿੰਡ ਪੁਰਾਣਾ ਆਪਣੇ ਰਿਸ਼ਤੇਦਾਰਾਂ ਦੇ ਕੋਲ ਆਣ ਟਿਕਿਆ ਅਤੇ ਸੰਗਤ ਜੀ ਉਹਨੇ ਮਾਲ ਚਾਰਨ ਵਾਸਤੇ ਦੂਰ ਦਰੇਡੇ ਜਾਣਾ। ਇੱਕ ਦਿਨ ਫਿਰਦਾ ਤੁਰਦਾ ਇਹ ਢਾਬ ਵਾਲੇ ਪਾਸੇ ਆ ਗਿਆ, ਪਾਣੀ ਨੂੰ ਵੇਖ ਕੇ ਬੜਾ ਖੁਸ਼ ਹੋਇਆ ਕਿਉਂਕਿ ਔੜ ਦੇ ਵਿੱਚੋਂ ਆਇਆ ਹੈ। ਉਹਨੇ ਰੋਜ਼ ਉੱਥੇ ਮਾਲ ਲੈ ਕੇ ਆ ਜਾਣਾ ਇਸ ਨਗਰ ਦੇ ਵਿੱਚ ਉਸ ਢਾਬ 'ਤੇ। ਹੌਲੀ ਹੌਲੀ ਭੀਮ ਨਾਥ ਦੇ ਨਾਲ ਪਿਆਰ ਬਣ ਗਿਆ। ਭੀਮ ਨਾਥ ਜੀ ਇੱਕ ਦਿਨ ਕਹਿਣ ਲੱਗੇ, ਬਈ ਇੰਨਾ ਪੈਂਡਾ ਕਰਕੇ ਆਉਣਾ, ਇੱਥੇ ਟਿਕ ਜਾ। ਜਾਗੋ ਨੇ ਸੋਚਿਆ ਕਿ ਰਿਸ਼ਤੇਦਾਰਾਂ ਦੇ ਬੋਝ ਬਣਨ ਦੇ ਨਾਲੋਂ ਇਹ ਗੱਲ ਸੌ ਗੁਣਾ ਚੰਗੀ ਆ, ਹੋਵੇ ਨਾ ਤੇ ਇੱਥੇ ਬਸੇਰਾ ਕਰ ਲਈਏ। ਵਜਨ ਮੰਨ ਲਿਆ। ਭੀਮ ਨਾਥ ਨੇ ਆਪ ਮੋੜਾ ਗੱਡਿਆ ਜਾਗੋ ਜੱਟ ਦੀ ਛੰਨ ਬਣਾਉਣ ਵਾਸਤੇ। ਮੰਨੋ ਕਿ ਮੋੜਾ ਗੱਡ ਕੇ ਪਿੰਡ ਦਾ ਨੀਂਹ ਰੱਖ ਦਿੱਤੀ ਹੈ, ਇੱਕ ਛੰਨ ਬਣਾ ਦਿੱਤੀ ਆ ਜਾਗੋ ਜੱਟ ਨੂੰ। ਇਹ ਸੰਧੂਆਂ ਦੇ ਘਰਾਣੇ ਵਿੱਚੋਂ ਆ। ਸੰਧੂ ਉਹਨਾਂ ਜ਼ਿਮੀਂਦਾਰਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ ਸਾਧ ਦੇ ਨਾਮ ਦੇ ਨਾਲ ਇਹ ਮੇਲ ਖਾਂਦਾ ਵਾ ਸੰਧੂ ਨਾਮ ਜਿਹੜਾ, ਜਿਹੜੇ ਦਸਾਂ ਨੌਵਾਂ ਦੀ ਕਿਰਤ ਕਰਦੇ ਆ, ਜਿਨ੍ਹਾਂ ਨੇ ਆਪਣਾ ਸੁਭਾਅ ਸਾਧਾ ਵਰਗਾ ਰੱਖਿਆ ਉਹਨਾਂ ਨੂੰ ਸੰਧੂ ਕਿਹਾ ਜਾਂਦਾ। ਬੜੇ ਠੰਡੇ ਧੀਰੇ ਸੁਭਾਅ ਦਾ ਜਾਗੋ ਜੱਟ। ਹੁਣ ਇਹਨਾਂ ਬੇਆਬਾਦ ਜ਼ਮੀਨ ਨੂੰ ਹੌਲੀ ਹੌਲੀ ਵਾਹੀ ਯੋਗ ਬਣਾਇਆ। ਸੰਗਤ ਜੀ ਫਿਰ ਇੰਨਾ ਕੁ ਪਰਿਵਾਰ ਵਧਿਆ ਜਾਗੋ ਜੱਟ ਦਾ ਕਿ ਆਹ ਜਿਹੜੇ 22 ਪਿੰਡ ਲਾਗੇ ਲਾਗੇ ਵਸੇ ਆ, ਇਹ ਜਾਗੋ ਜੱਟ ਦੀ ਸੰਤਾਨ ਹੀ ਆ। ਭਾਗਾਂ ਵਾਲਾ ਨਗਰ ਤਾਂ ਹੈ ਹੀ, ਪਰ ਵੱਡਿਆਂ ਭਾਗਾਂ ਵਾਲਾ ਇਹ ਨਗਰ ਕਦੋਂ ਬਣਿਆ? ਆਓ ਬੜੇ ਪਿਆਰ ਦੇ ਨਾਲ ਸਰਵਣ ਕਰੀਏ। ਜਦੋਂ ਮਹਾਰਾਜ ਜੀ ਸ੍ਰੀ ਤਰਨ ਤਾਰਨ ਸਾਹਿਬ ਜੀ ਦੀ ਰਚਨਾ ਕਰਨ ਵਾਸਤੇ ਜ਼ਮੀਨ ਦੀ ਭਾਲ ਕਰ ਰਹੇ ਸਨ, ਉਦੋਂ ਮੇਰੇ ਪਾਤਸ਼ਾਹ ਜੀ ਨੇ ਇਸ ਨਗਰ ਦੇ ਵਿੱਚ ਚਰਨ ਪਾਏ। ਵੱਡਿਆਂ ਪਾਗਾਂ ਵਾਲਾ ਪਿੰਡ ਸਰਹਾਲੀ ਸੰਗਤ ਜੀ, ਵੱਡਿਆਂ ਪਾਗਾਂ ਵਾਲਾ ਪਿੰਡ ਸਰਹਾਲੀ ਸੰਗਤ ਜੀ, ਪੰਜਵੇਂ ਸਤਿਗੁਰ ਜੀ ਨੇ ਇੱਥੇ ਕਦਮ ਟਿਕਾਇਆ, ਪੰਜਵੇਂ ਸਤਿਗੁਰ ਜੀ ਨੇ ਇੱਥੇ ਕਦਮ ਟਿਕਾਇਆ। ਪਾਗਾਂ ਵਾਲਾ ਪਿੰਡ ਸਰਹਾਲੀ ਸੰਗਤ ਜੀ, ਵੱਡਿਆਂ ਪਾਗਾਂ ਵਾਲਾ ਪਿੰਡ ਸਰਹਾਲੀ ਸੰਗਤ ਜੀ, ਪੰਜਵੇਂ ਸਤਿਗੁਰ ਜੀ ਨੇ ਇੱਥੇ ਕਦਮ ਟਿਕਾਇਆ, ਪੰਜਵੇਂ ਸਤਿਗੁਰ ਜੀ ਨੇ ਇੱਥੇ ਕਦਮ ਟਿਕਾਇਆ। ਪਿੰਡ ਦੇ ਮੋਹਤ ਭਰਾਂ ਨੂੰ ਕੋਲ ਬੁਲਾ ਕੇ ਆਪਣੇ, ਪਿੰਡ ਦੇ ਮੋਹਤ ਭਰਾਂ ਨੂੰ ਕੋਲ
सतगुर जी ने एदा बचन सुनाया, मुखों सतगुर जी ने एदा बचन सुनाया। संगत दे भले वास्ते रचना करिए तीरथ दी, संगत दे भले वास्ते रचना करिए तीरथ दी, साडे मन विच फुरना रब ने आप बनाया, साडे मन विच फुरना रब ने आप बनाया। धरती एते चारी दी, सानू विगे चरासी धरती एते चाही दी, पावे मूं मंगी तुसी लै लो साथों माया, पावे मूं मंगी तुसी लै लो साथों माया। मशवरा करके असी तुहानू दसांगे, सलाह मशवरा करके असी तुहानू दसांगे, अखों पिंड वाले आने एदा बचन सुनाया, अखों पिंड वाले आने एदा आख सुनाया। सानू धरती दी पालिया, जिनी माया तुहानू चाहीदी आ माया लै लवो। पिंड वालिया कहा असीं सलाह करके दसने आ, पर फिर कोई वापस नहीं आया दसण वास्ते। संगत जी महाराज जी ने उडीक कीती, सिखां ने कहा महाराज कोई आया ही नहीं वापसी, ते सतगुरु पातशाह जी सह सुभा कहिंदे कि इह धरती कलर वाली आ, इत्थे कलर हो जाएगा। ਜਦੋਂ ਇਹ ਬਜਣ ਸੁਣਿਆ ਤੇ ਲਾਗੇ ਬੰਨੇ ਜਿਹੜੇ ਸੰਗਤ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ। ਫਿਰ ਇਹ ਬਜਣ ਜਿਹੜਾ ਚੱਲਦਾ ਚੱਲਦਾ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਕੋਲ ਵੀ ਇਹ ਬਚਨ ਚੱਲਿਆ ਗਿਆ, ਭਾਵੇਂ ਉਦੋਂ ਕਿ ਜੀਵਨ ਜਿਹੜਾ ਸੀ ਉਹ ਬੇਪਰਵਾਹੀ ਦਾ। ਤੇ ਸੰਗਤ ਜੀ ਬਾਬਾ ਬਿਧੀ ਚੰਦ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕਰਦੇ, ਪਾਤਸ਼ਾਹ ਜੋ ਤੁਸੀਂ ਬਚਨ ਛੱਡਿਆ ਉਹ ਬਚਨ ਵਿਅਰਥਾ ਨਹੀਂ ਜਾਣਾ, ਤੇ ਕਿਰਪਾ ਕਰੋ। ਸਤਿਗੁਰੂ ਮਹਾਰਾਜ ਜੀ ਪ੍ਰਸੰਨ ਹੋਏ, ਕਹਿਣ ਲੱਗੇ ਸਮਾਂ ਆਵੇਗਾ ਇੱਥੇ ਰੱਬ ਦੇ ਪਿਆਰੇ ਆਉਣਗੇ, ਉਹ ਆ ਕੇ ਇੱਥੇ ਚਰਨ ਪਾਉਣਗੇ, ਤੇ ਇੱਥੇ ਫਿਰ ਇਹ ਧਰਤੀ ਜਿਹੜੀ ਆਬਾਦ ਹੋ ਜਾਏਗੀ। ਸੰਗਤ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਰ ਦੇ ਨਾਲ ਬਾਬਾ ਰਾਮ ਸਿੰਘ ਸਾਹਿਬ ਜੀ ਇਸ ਨਗਰ ਦੇ ਵਿੱਚ ਆਏ, ਉਹਨਾਂ ਨੇ ਇਸ ਧਰਤੀ ਦੇ ਚਰਨ ਪਾਏ। ਜਿੱਧਰ ਨੂੰ ਉਹਨਾਂ ਨੇ ਰਾਕੀ ਨੂੰ ਖੜਿਆ ਘੋੜਾ ਫੇਰਿਆ, ਉਧਰ ਉਧਰਲੀਆਂ ਬਾਹੀਆਂ ਦਾ ਕਲਰ ਜਿਹੜਾ ਖਤਮ ਹੁੰਦਾ ਗਿਆ। ਇਸ ਪ੍ਰਕਾਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਰ ਦਾ ਸਦਕਾ ਇਹ ਧਰਤੀ ਜਿਹੜੀ ਆਬਾਦ ਹੋ ਗਈ। ਤੇ ਬਾਬਾ ਰਾਮ ਸਿੰਘ ਸਾਹਿਬ ਜੀ ਦੇ ਵਰ ਦੇ ਨਾਲ ਬਾਬਾ ਤਾਰਾ ਸਿੰਘ ਸਾਹਿਬ ਜੀ ਵਰਗੇ ਸਾਧੂ ਤੇ ਬਾਬਾ ਚਰਨ ਸਿੰਘ ਜੀ ਵਰਗੇ ਸਾਧੂ ਇਹ ਮਹਾਤਮਾ ਆਏ, ਕਿਉਂਕਿ ਬਾਬਾ ਸੁੰਦਰ ਸਿੰਘ ਜੀ ਨੇ ਬਾਬਾ ਰਾਮ ਸਿੰਘ ਸਾਹਿਬ ਜੀ ਦੇ ਅੱਗੇ ਬੇਨਤੀ ਰੱਖੀ ਸੀ ਬਾਬਾ ਮੰਨਾ ਸਿੰਘ ਜੀ ਦੇ ਵਾਸਤੇ ਕਿ ਪੁੱਤਰ ਦੀ ਦਾਤ ਬਖਸ਼ੋ। ਤੇ ਸੰਗਤ ਜੀ ਉਸ ਵੇਲੇ ਬਾਬਾ ਰਾਮ ਸਿੰਘ ਜੀ ਆਏ ਮੇਹਰਾਂ ਦੇ ਘਰਾਂ ਵਿੱਚ, ਕਹਿਣ ਲੱਗੇ ਝੋਲੀ ਕਰ, ਤੇ ਪਤਾਸਿਆਂ ਦੇ ਬੁੱਕ ਭਰ ਕੇ ਝੋਲੀ ਦੇ ਵਿੱਚ ਪਾਏ, ਤੇ ਕਿਹਾ ਲੈ ਹੁਣ ਤੇਰੇ ਘਰ ਅਵਤਾਰੀ ਪੁਰਖ ਆਉਣ ਗਿਆ ਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਐਵੇਂ ਨੀ ਦੁਨੀਆਂ ਸੀਸ ਝੁਕਾਉਂਦੀ ਮਹਾਂਪੁਰਖਾਂ ਨੂੰ, ਇਹ ਬਾਬਾ ਰਾਮ ਸਿੰਘ ਸਾਹਿਬ ਜੀ ਦੇ ਵਾਰ ਹੋਏ, ਤੇਰੇ ਘਰ ਅਵਤਾਰੀ ਪੁਰਖ ਪੈਦਾ ਹੋਣਗੇ।
ਤੇ ਸੰਗਤ ਜੀ ਬਾਬਾ ਤਾਰਾ ਸਿੰਘ ਸਾਹਿਬ ਜੀ ਵੇਖੋ ਮਨੁੱਖਤਾ ਨੇ ਤਾਂ ਉਹਨਾਂ ਨੂੰ ਨਮਸਕਾਰ ਕਰਨੀ ਸੀ ਪਰ ਇਹੋ ਜਿਹੀਆਂ ਰੂਹਾਂ ਦਾ ਮਹਾਂਪੁਰਖਾਂ ਨੇ ਉਧਾਰ ਕੀਤਾ ਪਰਉਪਕਾਰ ਜਿਵੇਂ ਹੁਣੇ ਆਪ ਜੀ ਨੂੰ ਸਿੰਘ ਸਾਹਿਬ ਜੀ ਬਚਨ ਸੁਣਾ ਰਹੇ ਸੀ ਕਿ ਬੰਗਲਾਦੇਸ਼ ਦੇ ਵਿੱਚ ਜਿੱਥੇ ਕਿ ਗੁਰਧਾਮਾਂ ਦੀ ਸੇਵਾ ਕਰਨੀ ਬਹੁਤ ਕਠਿਨ ਆ ਉੱਥੋਂ ਤੱਕ ਪਹੁੰਚ ਕੇ ਬਾਬਾ ਜੀ ਨੇ ਕਾਰ ਸੇਵਾ ਦੇ ਜਿਹੜੇ ਕਾਰਜ ਸੀ ਉਹਨਾਂ ਨੂੰ ਸੰਪੂਰਨ ਕੀਤਾ ਕਿਉਂਕਿ ਬਾਬਾ ਚਰਨ ਸਿੰਘ ਸਾਹਿਬ ਜੀ ਉਹਨਾਂ ਪੂਰਨਿਆਂ ਦੇ ਚੱਲਦਿਆਂ ਇੰਨੇ ਕੁ ਗੁਰਧਾਮਾਂ ਦੀ ਸੇਵਾ ਕਰਵਾਈ ਆ ਕਿ ਆਪਾਂ ਗਿਣਤੀ ਕਰੀਏ ਤਾਂ ਆਪਾਂ ਨੂੰ ਅੰਦਾਜ਼ਾ ਹੋ ਸਕਦਾ ਕਿ ਕਿੰਨੀ ਕਠਿਨ ਤਪੱਸਿਆ ਵਾ ਕਿੱਡੀ ਕਰੜੀ ਸੇਵਾ ਹੈ ਇਹ ਸਾਧ ਸੰਗਤ ਬਾਬਾ ਤਾਰਾ ਸਿੰਘ ਸਾਹਿਬ ਜੀ ਨੂੰ ਕਿਉਂਕਿ ਜਿਹਨਾਂ ਰੂਹਾਂ ਦਾ ਉਹਨਾਂ ਉਧਾਰ ਕੀਤਾ ਜਨਮ ਮਰਨ ਦੋਹੂੰ ਮੈਂ ਨਾਹੀਂ ਜਨਮ ਪਰਉਪਕਾਰੀ ਆਏ ਆਪ ਜਾਣਦੇ ਹੋ ਕਿ ਅਨੇਕਾਂ ਹੀ ਬਾਬਾ ਜੀ ਨੇ ਕੌਤਕ ਕੀਤੇ ਕਿਉਂਕਿ ਸੰਗਤ ਵੱਲੋਂ ਇਹ ਹੁਕਮ ਆਇਆ ਹੈ ਕਿ ਬਾਬਾ ਜੀ ਦਾ ਜਿਹੜਾ ਬਚਨ ਹੈ ਜਦੋਂ ਯੂਪੀ ਨੂੰ ਗਏ ਇੱਕ ਸ਼ੇਰ ਦਾ ਉਧਾਰ ਕੀਤਾ ਕਿਉਂਕਿ ਸਮਾਂ ਸੀਮਤ ਆ ਆਓ ਕੁਝ ਮਿੰਟਾਂ ਦੇ ਵਿੱਚ ਇਹ ਬਚਨ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ ਉਸ ਵੇਲੇ ਬਾਬਾ ਜੀ ਨੇ ਇੱਕ ਸ਼ੇਰ ਦਾ ਉਧਾਰ ਕਿਵੇਂ ਕੀਤਾ ਸੰਤਾਂ ਦੀ ਮਹਿਮਾ ਨੂੰ ਸਰੋਤਿਓ ਸੁਣਿਓ ਮਨ ਚਿਤ ਲਾ ਕੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਗਏ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਗਏ ਸੰਤਾਂ ਦੀ ਮਹਿਮਾ ਨੂੰ ਸਰੋਤਿਓ ਸੁਣਿਓ ਮਨ ਚਿਤ ਲਾ ਕੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਗਏ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਗਏ ਜੰਗਲ ਦਾ ਰਸਤਾ ਸੀ ਬਾਬਾ ਜੀ ਵੱਲ ਯੂਪੀ ਦੇ ਜਾਂਦੇ ਜੰਗਲ ਦਾ ਰਸਤਾ ਸੀ ਬਾਬਾ ਜੀ ਵੱਲ ਯੂਪੀ ਦੇ ਜਾਂਦੇ ਅੱਗੇ ਖਤਰਾ ਪਾਰਾ ਹੈ ਸੇਵਕ ਬਾਬਾ ਜੀ ਨੂੰ ਆਂਦੇ ਅੱਗੇ ਖਤਰਾ ਪਾਰਾ ਹੈ ਸੇਵਕ ਬਾਬਾ ਜੀ ਨੂੰ ਆਂਦੇ ਡਰਾਈਵਰ ਸੀ ਗੱਡੀ ਲੈ ਜੀ ਪਿੱਛੇ ਭਜਾਵੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਮਹਾਂਪੁਰਖ ਜਾ ਰਿਹਾ ਯੂਪੀ ਵੱਲ ਸੇਵਾਦਾਰਾਂ ਨੇ ਵੇਖਿਆ ਦੂਰੋਂ ਕਿ ਸ਼ੇਰ ਜਿਹੜੇ ਆ ਅੱਜ ਵੀ ਆਪਾਂ ਵੇਖਦੇ ਹਾਂ ਕਿਉਂਕਿ ਜੰਗਲ ਦੇ ਵਿੱਚ ਜਾ ਕੇ ਤਾਂ ਭਾਵੇਂ ਕਿਸੇ ਨੇ ਨਾ ਵੇਖਿਆ ਹੋਵੇ ਪਰ ਸਾਇੰਸ ਦੇ ਰਾਹੀਂ ਆਪਾਂ ਵੇਖਦੇ ਹਾਂ ਸ਼ੇਰ ਜਿਹੜੇ ਝੁੰਡ ਬਣਾ ਕੇ ਫਿਰਦੇ ਆ ਜੰਗਲ ਦੇ ਵਿੱਚ ਸੇਵਾਦਾਰਾਂ ਨੇ ਕਿਹਾ ਮਹਾਰਾਜ ਜੀ ਅੱਗੇ ਖਤਰਾ ਹੈ ਉਹ ਵੇਖੋ ਸੜਕ ਦੇ ਕਿਨਾਰੇ ਸ਼ੇਰ ਖਲੋਤੇ ਆ ਆਪਾਂ ਇੱਥੋਂ ਗੱਡੀ ਬੈਗ ਲੈ ਜਾਂਦੇ ਹਾਂ ਪਰ ਮਹਾਂਪੁਰਖ ਕਹਿਣ ਲੱਗੇ ਆਪਾਂ ਆਈ ਇਹਨਾਂ ਵਾਸਤੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸੰਤਾਂ ਕਿਹਾ ਡਰਾਈਵਰ ਨੂੰ ਆਪਾਂ ਪਿੱਛੇ ਨਹੀਂ ਗਾ ਜਾਣਾ ਸੰਤਾਂ ਕਿਹਾ ਡਰਾਈਵਰ ਨੂੰ ਆਪਾਂ ਪਿੱਛੇ ਨਹੀਂ ਗਾ ਜਾਣਾ ਪਾਗੇਰ ਅੱਗੇ ਵੱਲ ਦਾ
ਵਰਤੂ ਜੋ ਰੱਬ ਦਾ ਹੈ ਪਾਣਾ ਪਾਗੇਰ ਅੱਗੇ ਵੱਲ ਦਾ ਵਰਤੂ ਜੋ ਰੱਬ ਦਾ ਹੈ ਪਾਣਾ ਇਹ ਭੁੱਖ ਮਟਾ ਲੈਣਗੇ ਭੁੱਖੇ ਸ਼ੇਰ ਆਪਾਂ ਨੂੰ ਖਾ ਗਏ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਕੰਬਦੇ ਹੋਏ ਸੇਵਕ ਨੇ ਗੱਡੀ ਵੱਲ ਅੱਗੇ ਜਦ ਤੋਰੀ ਕੰਬਦੇ ਹੋਏ ਸੇਵਕ ਨੇ ਗੱਡੀ ਵੱਲ ਅੱਗੇ ਜਦੋਂ ਤੋਰੀ ਸ਼ੇਰਾਣੇ ਰਾ ਮੱਲਿਆ ਸੜਕ ਵਿੱਚ ਆਣ ਖਲੋਤੇ ਮੋਰੀ ਸ਼ੇਰਾਣੇ ਰਾ ਮੱਲਿਆ ਸੜਕ ਵਿੱਚ ਆਣ ਖਲੋਤੇ ਮੋਰੀ ਲੱਗ ਪਹੁੰਚ ਕੇ ਉਹਨਾਂ ਦੇ ਸੰਤਾਂ ਕਿਹਾ ਬਰੇਕ ਲਗਾ ਦੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਸੰਤਾਂ ਦੇ ਚਿਹਰੇ ਨੂੰ ਸ਼ੇਰਾਂ ਵੇਖਿਆ ਨਿਗਾਹ ਟਕਾ ਗਏ ਸੰਤਾਂ ਦੇ ਚਿਹਰੇ ਨੂੰ ਸ਼ੇਰਾਂ ਵੇਖਿਆ ਨਿਗਾਹ ਟਕਾ ਕੇ ਰੱਖੀ ਫਰਿਆਦ ਉਹਨਾਂ ਸੰਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਗਏ ਰੱਖੀ ਫਰਿਆਦ ਉਹਨਾਂ ਸੰਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਛੇਤੀ ਹੋ ਗਏ ਵਾਪਸ ਜੀ ਮੰਗਤ ਸਿੰਘਾ ਚਰਨੀ ਸੀਸ ਨਵਾ ਗਏ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਬਾਬੇ ਤਾਰਾ ਸਿੰਘ ਜੀ ਦੇ ਸ਼ੇਰ ਵੀ ਚਰਨ ਪਰਸ ਦੇ ਆ ਕੇ ਸ਼ੇਰ ਵੀ ਚਰਨ ਪਰਸ ਦੇ ਆ ਸ਼ੇਰ ਵੀ ਚਰਨ ਪਰਸ ਦੇ ਆ ਕੇ ਸਤਨਾਮ ਸ੍ਰੀ ਵਾਹਿਗੁਰੂ ਹੁਣ ਇਹ ਮਹਾਂਪੁਰਖ ਜਾਣਦੇ ਸੀ ਕਿ ਕੌਣ ਰੂਹ ਆ ਕਿਹਦਾ ਉਧਾਰ ਕਰਨ ਵਾਸਤੇ ਮੇਰੇ ਪਾਤਸ਼ਾਹ ਜੀ ਬਾਬਾ ਤਾਰਾ ਸਿੰਘ ਸਾਹਿਬ ਜੀ ਉੱਥੇ ਪਹੁੰਚਿਆ ਹੁਣ ਸ਼ੇਰ ਜਿਹੜੇ ਸੀ ਸੜਕ ਦੇ ਵਿੱਚ ਆ ਕੇ ਖਲੋ ਗਏ ਸੇਵਾਦਾਰ ਦੱਸਦੇ ਕਿ ਸਾਡੇ ਹਿਰਦੇ ਕੰਬ ਰਹੇ ਸਨ ਪਰ ਮਹਾਂਪੁਰਖ ਕਿਰਪਾ ਕਰ ਰਹੇ ਨੇ ਉਹਨਾਂ ਰੂਹਾਂ 'ਤੇ ਦੋ ਕੁ ਮਿੰਟ ਸ਼ੇਰ ਜਿਹੜੇ ਸੜਕ ਦੇ ਵਿੱਚ ਖਲੋਤੇ ਰਹੇ ਮਾਨੋ ਕਿ ਪਿਛਲੇ ਪੈਰੀ ਫਿਰ ਪਛਾਣ ਨੂੰ ਹਟਦੇ ਗਏ ਤੇ ਬਾਬਾ ਜੀ ਨੇ ਫਿਰ ਸਰਦਾਰ ਅਰਜਨ ਸਿੰਘ ਜੀ ਸਨ ਆਫ ਸਰਦਾਰ ਘਮੰਡਾ ਸਿੰਘ ਅੱਜ ਵੀ ਪਰਿਵਾਰ ਉੱਥੇ ਵਸਿਆ ਉਹਨਾਂ ਨੂੰ ਦੱਸਿਆ ਕਿ ਤੁਸਾਂ ਅੱਗੇ ਖਬਰ ਦੇਣੀ ਆ ਇਹਨਾਂ ਇਹ ਜਿਹੜਾ ਸ਼ੇਰ ਆ ਇਹਨੇ ਸਰੀਰ ਛੱਡ ਜਾਣਾ ਤੇ ਜੇ ਹੋਵੇ ਇਹਦਾ ਸਰੀਰ ਜੇ ਤੁਹਾਨੂੰ ਕਿਤੇ ਮਿਲ ਜੇ ਤਾਂ ਉਹਨੂੰ ਦਫਨਾ ਦਿਓ ਆ ਕੇ ਸਰਿਆਲੀ ਸਾਹਿਬ ਤੁਸਾਂ ਦੱਸਣਾ ਉਹਨਾਂ ਦੀ ਡਿਊਟੀ ਲਾਈ ਸੀ ਉਸ ਪਰਿਵਾਰ ਦੀ ਤੇ ਸੰਗਤ ਜੀ ਅੱਜ ਵੀ ਉਹ ਪਰਿਵਾਰ ਮੌਜੂਦ ਆ ਉੱਥੇ ਉਹਨਾਂ ਦਾ ਜੋ ਵੀ ਖੇਤੀਬਾੜੀ ਉਹ ਕਰਦੇ ਆ ਇਸੇ ਤਰ੍ਹਾਂ ਹੀ ਹੋਇਆ ਉਦੋਂ ਕਿਹੜੇ ਟੈਲੀਫੋਨ ਸਨ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਫਿਰ ਆ ਕੇ ਸਰਿਆਲੀ ਦੇ ਵਿੱਚ ਬਾਬਾ ਤਾਰਾ ਸਿੰਘ ਸਾਹਿਬ ਜੀ ਨੂੰ ਇਹ ਬਚਨ ਦੱਸੇ ਸਨ ਕਿ ਮਹਾਂਪੁਰਖੋ ਉਹ ਸ਼ੇਰ ਕੁਝ ਦਿਨਾਂ ਬਾਅਦ ਸਰੀਰ ਛੱਡ ਗਿਆ ਤੇ ਅਸੀਂ ਉਹਦਾ ਜਿਹੜਾ ਸਰੀਰ ਦਫਨਾ ਦਿੱਤਾ ਉਹਨਾਂ ਨੇ ਆ ਕੇ ਖਬਰ ਦਿੱਤੀ ਹੁਣ ਇਹ ਮਹਾਂਪੁਰਖ ਜਾਣਦੇ ਸਨ ਕਿਉਂਕਿ ਇਸ ਸੰਸਾਰ ਦੇ ਵਿੱਚ ਕਿੰਤੂ ਪਰੰਤੂ ਕਰਨ ਵਾਲੇ ਵੀ ਬਹੁਤ ਆ ਪਰ ਅੱਜ ਵੀ ਉਹ ਪਰਿਵਾਰ ਮੌਜੂਦ ਆ ਤੇ ਜਾਂ ਫਿਰ ਜਿਹੜਾ ਦੇਸ ਰਾਜ ਜਿੰਨੇ ਆ ਕਲਸਾਂ ਦੀ ਸੇਵਾ ਕਰਦੇ ਆ ਉਹਨਾਂ ਦੇ ਵੱਡੇ ਉਹਨਾਂ ਦੇ ਨਾਲ ਵੀ ਇਹ ਬਚਨ ਹੋਇਆ ਸੀ ਕਿਉਂਕਿ ਇੱਥੇ ਕਲਸ ਚੜ੍ਹਾਉਣ ਵਾਸਤੇ ਆ ਰਿਹਾ ਹੈ ਇੱਕ ਸਿੰਘ ਉਹਦੇ ਨਾਲ ਤੇ ਜਦੋਂ ਬਾਬੇ ਨੌਦ ਸਿੰਘ ਜੀ ਦੇ ਸਮਾਧੇ ਕੋਲ ਆ ਕੇ ਬੱਸ ਰੁਕੀ ਤੇ ਜਿਹੜਾ ਕੰਡਕਟਰ ਸੀ ਉਹਨੇ ਬੜੀ ਅਬੇ ਤਬੇ ਕੀਤੀ ਕਿ ਤੁਸੀਂ ਬਹਿ ਜਾਂਦੇ ਹੋ ਚੋਲੇ ਪਾ ਕੇ ਬਾਣੇ ਪਾ ਕੇ ਬਹਿ ਜਾਂਦੇ ਹੋ ਥੱਲੇ ਉਤਰੋ
ਉਹਨੇ ਟਿਕਟ ਵਿਖਾਈ, ਕਿਹਾ ਵੇਖੋ ਸਾਡੇ ਪਾਸ ਟਿਕਟਾਂ ਵਾ, ਅਸੀਂ ਟਿਕਟ ਕਟਾਈ ਹੈ ਤੇ ਤੁਸੀਂ ਸਾਨੂੰ ਥੱਲੇ ਕਿਉਂ ਉਤਾਰ ਰਹੇ। ਕੰਡਕਟਰ ਨੇ ਧੱਕੇ ਮਾਰ ਕੇ ਥੱਲੇ ਉਤਾਰ ਦਿੱਤਾ, ਨਾਲੇ ਵੱਧ ਘਾਟਾ ਵਾ ਤਾਂ ਬੋਲਿਆ। ਉਹ ਦੱਸਦਾ ਕਿ ਮੇਰੇ ਮਨ ਦੇ ਵਿੱਚ ਬੜਾ ਗਿਲਾ ਹੋਇਆ ਕਿ ਇਹ ਕੀ ਕਾਰਨ ਬਣਿਆ। ਪਰ ਅੱਧੇ ਘੰਟੇ ਦੀ ਸਰਵਿਸ ਸੀ, ਅੱਧੇ ਘੰਟੇ ਬਾਅਦ ਜਦੋਂ ਬੱਸ ਆਈ, ਉੱਥੋਂ ਹੀ ਅਸੀਂ ਉਹ ਬੱਸ ਦੇ ਵਿੱਚ ਚੜ੍ਹੇ ਅਤੇ ਗਾੜੀ ਕੀ ਵੇਖਦੇ ਆ ਕਿ ਤਰਨ ਤਾਰਨ ਦੇ ਲਾਗੇ ਆ ਕੇ ਉਸ ਬੱਸ ਦੀ ਪਲਟੀ ਲੱਗੀ, ਜਿੰਨੀਆਂ ਸਵਾਰੀਆਂ ਸਾਰਿਆਂ ਦੇ ਚੋਟਾਂ ਲੱਗੀਆਂ ਸਨ। ਅਤੇ ਅਸੀਂ ਸ਼ੁਕਰ ਕੀਤਾ ਅਤੇ ਜਦੋਂ ਸਰਹਾਲੀ ਸਾਹਿਬ ਪਹੁੰਚੇ ਤਾਂ ਬਾਬਾ ਤਾਰਾ ਸਿੰਘ ਜੀ ਕਹਿੰਦੇ ਦੇਸ ਰਾਜ ਅੱਜ ਬੱਸ ਦੇ ਵਿੱਚ ਬੜੇ ਧੱਕੇ ਵੱਜੇ ਜਾਪਦੇ ਆ, ਅਤੇ ਚਰਨਾਂ ਦੇ ਢਹਿਵਿਆਂ ਨੂੰ ਪਤਾ ਲੱਗ ਗਿਆ ਕਿ ਇਹਦੇ ਮਹਾਂਪੁਰਖਾਂ ਨੇ ਕਿਰਪਾ ਕੀਤੀ, ਜੇ ਸਾਡੇ ਵੀ ਚੋਟ ਲੱਗਦੀ ਅਤੇ ਇਹ ਸੇਵਾ ਦੇ ਵਿੱਚ ਦੇਰ ਹੋਣੀ ਸੀ, ਇਸ ਕਰਕੇ ਮਹਾਂਪੁਰਖਾਂ ਨੇ ਬਚਾਇਆ। ਇਹੋ ਜਿਹੇ ਕੌਂਤਕ ਜਿਹੜੇ ਮਹਾਂਪੁਰਖਾਂ ਨੇ ਕੀਤੇ ਸੰਸਾਰ 'ਤੇ। ਅਤੇ ਸੰਗਤ ਜੀ ਆਪਣਾ ਸਾਰਾ ਜੀਵਨ ਜਿਹੜਾ ਉਹ ਗੁਰੂ ਘਰ ਦੀਆਂ ਸੇਵਾਵਾਂ ਲੋਕ ਭਲਾਈ ਦੇ ਕਾਰਜਾਂ ਦੇ ਵਿੱਚ ਬਤੀਤ ਕੀਤਾ। ਜੇ ਕਾਲਜ ਖੋਲ੍ਹਿਆ ਤਾਂ ਵੇਖ ਲਓ ਉਹਨਾਂ ਦੀ ਵੀ ਕਿੱਡੀ ਸਹੂਲਤ ਆ। ਇਸੇ ਤਰ੍ਹਾਂ ਜੋ ਸੰਪਰਦਾਇਕਾਰ ਸੇਵਾ ਅੱਜ ਵੀ, ਕਿਉਂਕਿ ਮਹਾਂਪੁਰਖਾਂ ਨੇ 20-21 ਦਿਨ ਪਹਿਲਾਂ ਸੱਚਖੰਡ ਜਾਣ ਤੋਂ ਬਾਬਾ ਚਰਨ ਸਿੰਘ ਸਾਹਿਬ ਜੀ ਦੇ ਨਾਂ ਜਿਹੜੀ ਸੀ, ਇਹ ਵਸੀਅਤ ਜਿਹੜੀ ਸੀ ਗੁਰਧਾਮਾਂ ਦੀ, ਇਹ ਕਾਰ ਸੇਵਾ ਜਿਹੜੀ ਸੇਵਾ ਬਾਬਾ ਚਰਨ ਸਿੰਘ ਜੀ ਦੀ ਝੋਲੀ ਦੇ ਵਿੱਚ ਪਾਈ, ਅਤੇ ਫਿਰ ਉਹਨਾਂ ਨੇ ਇਸ ਲੜੀ ਨੂੰ ਅੱਗੇ ਤੋਰਿਆ। ਅੱਜ ਉਹਨਾਂ ਮਹਾਂਪੁਰਖਾਂ ਦੇ ਬਾਬਾ ਚਰਨ ਸਿੰਘ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਇਕੱਤਰ ਹੋਇਆ। ਸਾਰੀਆਂ ਸੰਗਤਾਂ ਦਾ ਬਹੁਤਾ ਧੰਨਵਾਦ ਆ ਜਿਨ੍ਹਾਂ ਨੇ ਮਹਾਂਪੁਰਖਾਂ ਦੇ ਪਿਆਰ ਨੂੰ ਹਿਰਦੇ ਦੇ ਵਿੱਚ ਵਸਾ ਕੇ ਇਸ ਅਸਥਾਨ 'ਤੇ ਗੁਰਪੁਰੀ ਸਾਹਿਬ ਹਾਜ਼ਰੀ ਭਰੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ ਆ, ਕਿਉਂਕਿ ਇਹ ਪ੍ਰਸੰਗ ਜਿਹੜਾ ਆਪ ਜੀ ਸਰਵਣ ਕਰ ਰਹੇ ਹੋ, ਇਹ ਮਹਾਂਪੁਰਖਾਂ ਨੇ ਕਿਰਪਾ ਕਰਕੇ ਆਪ ਹੀ ਲਿਖਾਇਆ ਹੈ। ਕਿਸ ਤਰ੍ਹਾਂ ਇਹ ਜਿਹੜੀ ਆ ਸੇਵਾ ਦੀ ਜਿਹੜੀ ਜ਼ਿੰਮੇਵਾਰੀ ਇਹ ਬਖਸ਼ੀ ਹੈ, ਸਾਰਾ ਇਤਿਹਾਸ ਲੜੀ ਵਾਰ ਆ। ਪਰ ਆਪਣੇ ਪਾਸ ਬੜੇ ਚੜ੍ਹਦੀ ਕਲਾ ਦੇ ਬੁਲਾਰੇ ਪਹੁੰਚੇ ਆ, ਉਹਨਾਂ ਨੇ ਵੀ ਆਪ ਜੀ ਦੇ ਨਾਲ ਹਾਜ਼ਰੀ ਦੀ ਸਾਂਝ ਪਾਉਣੀ ਆ। ਇਸ ਵਾਸਤੇ ਅਸੀਂ ਇਸ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ। ਹੋਈਆਂ ਭੁੱਲਾਂ ਦੀ ਖਿਮਾ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਣਾ ਹੈ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਾਰਿਓ ਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ, ਹਰ ਸੋ ਲੈਣ ਮਿਲਾਏ। ਹੋਈਆਂ ਭੁੱਲਾਂ ਦੀ ਖਿਮਾ ਜੀ, ਆਉਣ ਵਾਲਿਆਂ ਜਥਿਆਂ ਨੂੰ ਜੀ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾ, ਸਤਿ ਸ੍ਰੀ ਅਕਾਲ।